ਹੈਲੋ ਪਿਆਰੇ ਦੋਸਤੋ, ਮੈਂ ਹਾਂ ਡਾਕਟਰ ਵਰਿੰਦਰ ਸਿੰਘ ਬਾਜਵਾ ਅਤੇ ਅੱਜ ਆਪਾਂ ਗੱਲ ਕਰਾਂਗੇ ਜ਼ੁਕਾਮ, ਛਿੱਕਾਂ, ਸਿਰ ਦਰਦ, ਨਜ਼ਲਾ ਵਗੈਰਾ ਦੀ, ਜੋ ਕਿ ਆਮ ਹੀ ਲੋਕਾਂ ਨੂੰ ਹੁੰਦਾ ਹੈ ਤੇ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਬੱਚੇ ਵੀ ਇਸ ਦੇ ਨਾਲ ਬਿਮਾਰ ਹੋ ਜਾਂਦੇ ਨੇ। ਤੇ ਦੋਸਤੋ, ਬੱਚਿਆਂ ਦੇ ਵਿੱਚ ਤਾਂ ਇਹ ਜਿਹੜੀ ਬਿਮਾਰੀ ਹੈ ਤਕਰੀਬਨ ਸਾਲ ਦੇ ਵਿੱਚ 3-4 ਵਾਰੀ ਹੋ ਜਾਂਦੀ ਹੈ। ਤਾਂ ਦੋਸਤੋ, ਜਦੋਂ ਵੀ ਕਿਸੇ ਨੂੰ ਇਹ ਬਿਮਾਰੀ ਹੁੰਦੀ ਹੈ ਤਾਂ ਘੱਟੋ ਘੱਟ 7-8 ਦਿਨ 10 ਦਿਨ ਤਾਂ ਲੱਗ ਹੀ ਜਾਂਦੇ ਨੇ ਉਸ ਨੂੰ ਠੀਕ ਹੋਣ ਤੇ। ਇਨਸਾਨ ਤਾਂ ਚਾਹੁੰਦਾ ਹੈ ਕਿ ਮੈਂ ਛੇਤੀ ਤੋਂ ਛੇਤੀ ਠੀਕ ਹੋ ਜਾਵਾਂ, ਪਰ ਕੀ ਹੈ ਕਿ ਇਹ ਜੋ ਵਾਇਰਸ ਹੈ ਇਸ ਦੇ ਨਾਲ ਕਾਫੀ ਦਿਨ ਲੱਗ ਜਾਂਦੇ ਨੇ। ਤਾਂ ਇਹਦੇ ਵਿੱਚ ਇੱਕ ਹੋਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ ਨਾਲ ਸਿਰ ਦਰਦ ਬਹੁਤ ਹੁੰਦਾ ਹੈ, ਛਿੱਕਾਂ ਬਹੁਤ ਆਉਂਦੀਆਂ, ਨੱਕ ਦੇ ਵਿੱਚੋਂ ਪਤਲਾ ਪਾਣੀ ਆਉਂਦਾ ਹੈ, ਸਰੀਰ ਦਾ ਦਰਦ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਹੈ। ਆਪਾਂ ਕਈ ਵਾਰੀ ਪੇਨ ਕਿਲਰਸ ਵਗੈਰਾ ਲੈਂਦੇ ਇਸ ਵਾਸਤੇ, ਤਾਂ ਉਹ ਕੁਝ ਦੇਰ ਵਾਸਤੇ, ਥੋੜੀ ਦੇਰ ਵਾਸਤੇ ਆਪਾਂ ਨੂੰ ਆਰਾਮ ਜ਼ਰੂਰ ਦਿੰਦੇ ਨੇ, ਪਰ ਇਸ ਦਾ ਪੱਕਾ ਇਲਾਜ ਨਹੀਂ ਹੁੰਦਾ। ਤਾਂ ਦੋਸਤੋ, ਜ਼ੁਕਾਮ ਜਾਂ ਉੱਪਰਲੀ ਸਾਹ ਦੀ ਨਲੀ ਦੀ ਜਿਹੜੀ ਲਾਗ ਹੈ, ਜਾਂ ਇਸ ਨੂੰ ਆਪਾਂ ਵਾਇਰਲ ਟਾਈਪ ਦੀ ਇੱਕ ਪ੍ਰੋਬਲਮ ਕਹਿ ਸਕਦੇ ਹਾਂ, ਬਹੁਤਾ ਕਰਕੇ ਆਪਾਂ ਦੇਖਦੇ ਹਾਂ ਕਿ ਲੋਕੀ ਇਸ ਨੂੰ ਅਲਰਜੀ ਦੇ ਨਾਲ ਵੀ ਜੋੜਦੇ ਹਨ ਤੇ ਇਹ ਅਲਰਜੀ ਵੀ ਹੈ। ਕਿਉਂਕਿ ਕਈ ਵਾਰ ਦੋਸਤੋ ਜ਼ਿਆਦਾ ਠੰਡ ਹੋਣ ਕਰਕੇ, ਹਵਾ ਲੱਗਣ ਕਰਕੇ, ਠੰਡੀ ਹਵਾ ਲੱਗਣ ਕਰਕੇ, ਜਾਂ ਕਈ ਵਾਰੀ ਕੋਈ ਪਰਫਿਊਮ ਦੀ ਜ਼ਿਆਦਾ ਤੇਜ਼ ਸਮੈਲ ਹੋਣ ਕਰਕੇ, ਜਾਂ ਕਿਸੇ ਡਸਟ ਦੇ ਕਰਕੇ, ਧੂੜ ਮਿੱਟੀ ਦੇ ਕਰਕੇ ਵੀ ਇਹ ਪ੍ਰੋਬਲਮ ਹੋਣ ਦੇ ਚਾਂਸ ਹੋ ਜਾਂਦੇ ਨੇ। ਤਾਂ ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹਦਾ ਜੋ ਸਭ ਤੋਂ ਵਧੀਆ ਹੋਮਿਓਪੈਥੀ ਇਲਾਜ ਹੈ ਉਹ ਕੀ ਕੀ ਇਲਾਜ ਨੇ, ਤਾਂ ਜੋ ਇਹ ਪਰੇਸ਼ਾਨੀ ਹੈ ਉਸ ਨੂੰ ਆਪਾਂ ਪੱਕੀ ਤੌਰ ਤੇ ਜਾਂ ਵਧੀਆ ਤਰੀਕੇ ਨਾਲ ਇਸ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਜ਼ੁਕਾਮ ਦੇ ਲਈ ਜੋ ਸਭ ਤੋਂ ਵਧੀਆ ਦਵਾਈ ਹੋਮਿਓਪੈਥੀ ਦੇ ਵਿੱਚ ਹੈ, ਜਾਂ ਆਪਾਂ ਜਿਸ ਨੂੰ ਸਭ ਤੋਂ ਪਹਿਲੀ ਦਵਾਈ ਕਹਿ ਸਕਦੇ ਹਾਂ, ਉਹ ਐਕੋਨਾਈਟ ਦਵਾਈ ਹੈ। ਤੇ ਇਹਦੇ ਵਿੱਚ ਜਿਹੜੇ ਸਿੰਪਟਮਸ ਨੇ ਉਹ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਪਤਲਾ ਪਾਣੀ ਨੱਕ ਦੇ ਵਿੱਚੋਂ ਵਗਦਾ ਹੈ, ਛਿੱਕਾਂ ਆਉਂਦੀਆਂ ਹਨ, ਸਿਰ ਦਰਦ ਹੁੰਦਾ ਹੈ, ਘਬਰਾਹਟ ਵੀ ਹੋ ਸਕਦੀ ਹੈ, ਤੇ ਸਾਰਾ ਸਰੀਰ ਇਹਦੇ ਵਿੱਚ ਦਰਦ ਕਰਦਾ ਹੈ। ਤਾਂ ਉਸ ਵਾਸਤੇ ਜਦੋਂ ਸਾਨੂੰ ਕੋਈ ਵੀ ਸਿੰਪਟਮਸ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ, ਤਾਂ ਸਭ ਤੋਂ ਪਹਿਲਾਂ ਆਪਾਂ ਐਕੋਨਾਈਟ ਦਵਾਈ ਜਿਹੜੀ ਹੈ ਉਹ ਜ਼ੁਕਾਮ ਵਾਸਤੇ ਦੇ ਸਕਦੇ ਹਾਂ, ਤੇ ਇਸ ਦਾ ਅਸਰ ਵੀ ਬਹੁਤ ਜਲਦੀ ਹੁੰਦਾ ਹੈ। ਇਹਦੇ ਨਾਲ ਆਪਾਂ ਇਹ ਵੀ ਚੀਜ਼ਾਂ ਦੇਖਦੇ ਹਾਂ ਕਿ ਜਿਹੜੀ ਠੰਡੀ ਹਵਾ ਦੇ ਸੰਪਰਕ ਦੇ ਵਿੱਚ ਜਦੋਂ ਇਨਸਾਨ ਆਉਂਦਾ ਹੈ ਤਾਂ ਉਸ ਨੂੰ ਇਸ ਦਵਾਈ ਦੀ ਲੋੜ ਬਹੁਤ ਜ਼ਿਆਦਾ ਪੈਂਦੀ ਹੈ। ਤਾਂ ਦੋਸਤੋ, 30 ਪੋਟੈਂਸੀ ਦੇ ਵਿੱਚ ਇਹ ਦਵਾਈ ਲਈ ਜਾ ਸਕਦੀ ਹੈ, ਜਿਹਦੇ ਕਿ ਬਹੁਤ ਚੰਗੇ ਨਤੀਜੇ ਥੋੜੀ ਦੇਰ ਦੇ ਵਿੱਚ ਹੀ ਨਜ਼ਰ ਆਉਣ ਲੱਗ ਜਾਂਦੇ ਨੇ। ਤੇ ਉਸ ਤੋਂ ਅਗਲੀ ਜਿਹੜੀ ਦਵਾਈ ਆਪਾਂ ਦੇਖਦੇ ਹਾਂ ਉਹ ਹੈ ਆਰਸੈਨਿਕ ਐਲਬਮ। ਆਰਸੈਨਿਕ ਐਲਬਮ ਦੀ ਵਰਤੋਂ ਦੇ ਵਿੱਚ ਆਪਾਂ ਜੋ ਖਾਸ ਸਿੰਪਟਮਸ ਦੇਖਣੇ ਨੇ, ਕਿਉਂਕਿ ਜਿਹੜੀ ਹੋਮਿਓਪੈਥੀ ਦਵਾਈ ਹੈ ਉਹ ਸਿੰਪਟਮ ਦੇ ਉੱਤੇ ਕੰਮ ਕਰਦੀ ਹੈ। ਇਹਦੇ ਵਿੱਚ ਇਹ ਦੇਖਣਾ ਹੈ ਕਿ ਜਦੋਂ ਨੱਕ ਦੇ ਵਿੱਚੋਂ ਬਿਲਕੁਲ ਪਤਲਾ ਪਾਣੀ ਨਿਕਲਦਾ ਹੈ, ਪਤਲਾ ਨੱਕ ਦੇ ਵਿੱਚੋਂ ਡਿਸਚਾਰਜ ਹੁੰਦਾ ਹੈ, ਤੇ ਉਸ ਦੇ ਨਾਲ ਫਿਰ ਵੀ ਇਦਾਂ ਲੱਗਦਾ ਕਿ ਨੱਕ ਅੰਦਰੋਂ ਭਰਿਆ ਹੋਇਆ ਹੈ, ਤੇ ਇਹਦੇ ਵਿੱਚ ਜਲਨ ਵੀ ਹੁੰਦੀ ਹੈ, ਨੱਕ ਦੇ ਵਿੱਚ ਜਲਨ ਹੁੰਦੀ ਹੈ, ਤੇ ਜ਼ਿਆਦਾਤਰ ਇਹ ਛਿੱਕਾਂ ਇਹਦੇ ਵਿੱਚ ਆਉਂਦੀਆਂ ਨੇ ਬਹੁਤ ਜ਼ਿਆਦਾ। ਇਸ ਦੇ ਨਾਲ ਬੁਖਾਰ ਵੀ ਹੋ ਸਕਦਾ ਹੈ। ਗਰਮ ਕਮਰੇ ਦੇ ਵਿੱਚ ਦੋਸਤੋ ਇਸ ਦੇ ਵਿੱਚ ਕੁਝ ਰਾਹਤ ਮਹਿਸੂਸ ਜ਼ਰੂਰ ਹੁੰਦੀ ਹੈ। ਜਦੋਂ ਉਪਰੋਕਤ ਨਿਸ਼ਾਨੀਆਂ ਮਰੀਜ਼ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਤਾਂ ਆਰਸੈਨਿਕ ਨਾਂ ਦੀ ਦਵਾਈ 30 ਪੋਟੈਂਸੀ ਦੇ ਵਿੱਚ ਮਰੀਜ਼ ਨੂੰ ਦਿੱਤੀ ਜਾ ਸਕਦੀ ਹੈ। ਤੇ ਉਸ ਤੋਂ ਅਗਲੀ ਜਿਹੜੀ ਦਵਾਈ ਹੈ ਉਹ ਆਪਾਂ ਦੇਖਦੇ ਹਾਂ ਨੈਟਰਮਿਊਰ ਨਾਂ ਦੀ ਦਵਾਈ। ਬਹੁਤ ਹੀ ਵਧੀਆ ਦਵਾਈ ਹੈ ਜੋ ਜ਼ੁਕਾਮ, ਛਿੱਕਾਂ ਲੱਗਣ ਦੇ ਵਿੱਚ ਆਪਾਂ ਦੇ ਸਕਦੇ ਹਾਂ, ਅਲਰਜੀ ਹੋਣ ਦੇ ਵਿੱਚ ਆਪਾਂ ਦੇ ਸਕਦੇ ਹਾਂ। ਇਸ ਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਜਿਹੜਾ ਨੱਕ ਹੈ ਉਹ ਬੜਾ ਭਰਿਆ ਹੋਇਆ ਲੱਗਦਾ ਹੈ, ਉਹਦੀ ਮਰੀਜ਼ ਦੀ ਸੁੰਘਣ ਦੀ ਜਿਹੜੀ ਸ਼ਕਤੀ ਹੈ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ, ਤੇ ਜਦੋਂ ਛਿੱਕਾਂ ਆਉਂਦੀਆਂ ਨੇ ਉਹਦੇ ਵਿੱਚੋਂ ਪਤਲਾ ਪਾਣੀ ਵੀ ਨਿਕਲਦਾ ਹੈ। ਤਾਂ ਦੋਸਤੋ, ਨੈਟਰਮਿਊਰ ਨਾਂ ਦੀ ਦਵਾਈ ਇਸ ਵਾਸਤੇ ਆਪਾਂ ਦੇ ਸਕਦੇ ਹਾਂ, ਤੇ ਇਹ ਆਪਾਂ 30 ਪੋਟੈਂਸੀ ਦੇ ਵਿੱਚ ਮਰੀਜ਼ ਨੂੰ ਦੇਣੀ ਹੈ। ਤਾਂ ਦਿਨ ਦੇ ਵਿੱਚ 3 ਵਾਰੀ ਜਾਂ 4 ਵਾਰੀ ਵੀ ਇਹ ਮਰੀਜ਼ ਨੂੰ ਦਿੱਤੀ ਜਾ ਸਕਦੀ ਹੈ। ਇਹਦੇ ਨਾਲ ਬਹੁਤ ਚੰਗੇ ਜਿਹੜੇ ਨੇ ਨਤੀਜੇ ਆਪਾਂ ਨੂੰ ਮਿਲ ਸਕਦੇ ਨੇ। ਉਸ ਤੋਂ ਅੱਗੇ ਆਪਾਂ ਦਵਾਈ ਦੇਖਦੇ ਹਾਂ ਹਿੱਪਰ ਸਲਫਰ। ਤਾਂ ਹਿੱਪਰ ਸਲਫਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇਹਦੇ ਵਿੱਚ ਜਿਹੜਾ ਨੱਕ ਹੈ ਉਹਦੇ ਵਿੱਚ ਬੜੀ ਹੈਵੀਨੈਸ ਮਹਿਸੂਸ ਹੁੰਦੀ ਹੈ। ਮਰੀਜ਼ ਦਾ ਨੱਕ ਬਹੁਤ ਜ਼ਿਆਦਾ ਭਾਰੀ ਮਹਿਸੂਸ ਹੁੰਦਾ, ਜਿਵੇਂ ਕੁਛ ਅੰਦਰ ਨਜ਼ਲਾ ਵਗੈਰਾ ਜਾਮ ਹੋ ਗਿਆ ਹੋਵੇ। ਤਾਂ ਜਦੋਂ ਇਸ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ, ਇਹਦੇ ਵਿੱਚ ਛਿੱਕਾਂ ਵੀ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਆਉਂਦੀਆਂ ਨੇ। ਇਹ ਜ਼ਿਆਦਾ ਕਰਕੇ ਇਸ ਤਰ੍ਹਾਂ ਲੱਗਦਾ ਕਿ ਜੋ ਠੰਡੀ ਹਵਾ ਦੇ ਸੰਪਰਕ ਦੇ ਵਿੱਚ ਆਉਣ ਦੇ ਨਾਲ ਨੱਕ ਬੰਦ ਹੋ ਗਿਆ। ਤਾਂ ਦੋਸਤੋ, ਹਿੱਪਰ ਸਲਫਰ ਦੀ ਵਰਤੋਂ ਜਦੋਂ ਆਪਾਂ ਕਰਨੀ ਹੈ ਤਾਂ ਉਹਦੇ ਵਿੱਚ 30 ਪੋਟੈਂਸੀ ਦੀ ਵਰਤੋਂ ਮਰੀਜ਼ ਨੂੰ ਦੇਣੀ ਚਾਹੀਦੀ ਹੈ, ਤੇ ਦਿਨ ਦੇ ਵਿੱਚ 3 ਵਾਰੀ ਇਹ ਦਵਾਈ ਦਿੱਤੀ ਜਾ ਸਕਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਦਵਾਈ ਹੈ ਉਹ ਬਹੁਤ ਹੀ ਜ਼ਿਆਦਾ ਸ਼ਾਨਦਾਰ ਦਵਾਈ ਹੈ, ਜਿਸ ਨੂੰ ਆਪਾਂ ਬੈਲਾਡੋਨਾ ਕਹਿੰਦੇ ਹਾਂ। ਤਾਂ ਬੈਲਾਡੋਨਾ ਨਾਂ ਦੀ ਦਵਾਈ ਦੇ ਵਿੱਚ ਆਪਾਂ ਸਭ ਤੋਂ ਵੱਡੇ ਜੋ ਇਹਦੇ ਵਿੱਚ ਲੱਛਣ ਜਾਂ ਸਿੰਪਟਮਸ ਦੇਖਦੇ ਹਾਂ ਉਹ ਇਹ ਨੇ ਕਿ ਇਹਦੇ ਵਿੱਚ ਗਲੇ ਦੇ ਵਿੱਚ ਦਰਦ ਹੁੰਦੀ ਹੈ, ਗਲੇ ਦੇ ਵਿੱਚ ਖਾਰਸ਼ ਵੀ ਹੋ ਸਕਦੀ ਹੈ, ਛਿੱਕਣ ਦੇ ਨਾਲ ਨੱਕ ਦੇ ਵਿੱਚੋਂ ਪਾਣੀ ਨਿਕਲਦਾ, ਤੇ ਗਲੇ ਦੇ ਵਿੱਚ ਖਾਰਸ਼ ਜਿਵੇਂ ਮੈਂ ਤੁਹਾਨੂੰ ਦੱਸਿਆ ਹੁੰਦੀ ਹੈ। ਤੇ ਜਦੋਂ ਆਪਾਂ ਕੋਈ ਚੀਜ਼ ਖਾਂਦੇ ਪੀਂਦੇ ਆ ਤਾਂ ਉਹਦੇ ਨਾਲ ਵੀ ਗਲੇ ਦੇ ਵਿੱਚ ਅੰਦਰ ਲੰਘਾਉਣ ਦੇ ਵੇਲੇ ਦਰਦ ਮਹਿਸੂਸ ਹੁੰਦੀ ਹੈ। ਤੇ ਦੋਸਤੋ, ਇਹ ਸੀ ਬੈਲਾਡੋਨਾ ਦੇ ਸਿੰਪਟਮ। ਤੇ ਇਹਦੇ ਨਾਲ ਖੰਘ ਅਤੇ ਸਿਰ ਦਰਦ ਦੇ ਦੌਰੇ ਵੀ ਪੈ ਸਕਦੇ ਨੇ, ਬਹੁਤ ਜ਼ਿਆਦਾ ਖੰਘ ਵੀ ਇਹਦੇ ਨਾਲ ਆ ਸਕਦੀ ਹੈ। ਤਾਂ ਬੈਲਾਡੋਨਾ ਜਦੋਂ ਆਪਾਂ ਦੇਣੀ ਹੈ ਤਾਂ ਇਸ ਨੂੰ ਆਪਾਂ 30 ਪੋਟੈਂਸੀ ਦੇ ਵਿੱਚ ਮਰੀਜ਼ ਨੂੰ ਦੇਣਾ ਹੈ, ਤੇ ਦਿਨ ਦੇ ਵਿੱਚ ਇਸ ਨੂੰ ਆਪਾਂ 3 ਵਾਰੀ ਦੇ ਸਕਦੇ ਹਾਂ। ਜੇ ਬਹੁਤ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਇਸ ਨੂੰ ਆਪਾਂ 4 ਵਾਰੀ ਵੀ, 3-3 ਘੰਟੇ ਬਾਅਦ ਵੀ ਮਰੀਜ਼ ਨੂੰ ਦੇ ਸਕਦੇ ਹਾਂ, ਤਾਂ ਕਿ ਉਸ ਦੇ ਜੋ ਸਿੰਪਟਮਸ ਨੇ ਉਹ ਰਿਲੈਕਸ ਹੋ ਸਕਣ ਤੇ ਮਰੀਜ਼
ਥੋੜਾ ਸ਼ਾਂਤੀ ਮਹਿਸੂਸ ਕਰ ਸਕੇ। ਤਾਂ ਉਸ ਤੋਂ ਅਗਲੀ ਜੋ ਦਵਾਈ ਹੈ ਉਹ ਹੈ ਪਲਸਾਟਿਲਾ। ਪਲਸਾਟਿਲਾ ਦਵਾਈ ਬਹੁਤ ਵਧੀਆ ਹੈ ਇਹਦੇ ਵਾਸਤੇ। ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜਾ ਸਭ ਤੋਂ ਵੱਡਾ ਜੋ ਸਿੰਪਟਮ ਆਪਾਂ ਉਹ ਦੇਖਣਾ ਹੈ ਕਿ ਜਿਹੜਾ ਇਹਦੇ ਨੱਕ ਦੇ ਵਿੱਚੋਂ ਜੋ ਬਲਗਮ ਬਾਹਰ ਨਿਕਲਦੀ ਹੈ, ਜਾਂ ਜਿਸ ਨੂੰ ਆਪਾਂ ਕਹਿੰਦੇ ਕਿ ਨੱਕ ਦੇ ਵਿੱਚੋਂ ਜੋ ਬੁਹਾ ਬਾਹਰ ਨਿਕਲਦਾ ਹੈ, ਉਹ ਹਰੇ ਪੀਲੇ ਰੰਗ ਦਾ ਹੁੰਦਾ ਤੇ ਬੜਾ ਜਾਮ, ਮਤਲਬ ਕਿ ਜੰਮਿਆ ਹੋਇਆ ਇੱਕ ਤਰ੍ਹਾਂ ਦਾ ਰੇਸ਼ਾ ਬਾਹਰ ਨਿਕਲਦਾ। ਤੇ ਇਹਦਾ ਸਭ ਤੋਂ ਵੱਡਾ ਸਿੰਪਟਮ ਇਹ ਹੈ। ਤੇ ਇਹਦੇ ਨਾਲ ਆਪਾਂ ਇਹ ਵੀ ਚੀਜ਼ ਦੇਖਦੇ ਹਾਂ ਕਿ ਨੱਕ 'ਚ ਰੁਕਾਵਟ ਅਤੇ ਸੁੰਘਣ ਦੇ ਵਿੱਚ ਕਮੀ ਜ਼ਰੂਰ ਹੁੰਦੀ ਹੈ ਮਰੀਜ਼ ਨੂੰ। ਤੇ ਦੋਸਤੋ, ਜਦੋਂ ਇਸ ਤਰ੍ਹਾਂ ਦਾ ਜ਼ੁਕਾਮ ਹੋਵੇ ਤਾਂ ਆਪਾਂ ਨੇ ਪਲਸਾਟਿਲਾ ਨਾਂ ਦੀ ਦਵਾਈ ਮਰੀਜ਼ ਨੂੰ ਜ਼ਰੂਰ ਦੇਣੀ ਹੈ, ਜੋ ਕਿ 30 ਪੋਟੈਂਸੀ ਦੇ ਵਿੱਚ ਹੀ ਆਪਾਂ ਲਗਾਤਾਰ ਦੇ ਸਕਦੇ ਹਾਂ। ਇਹ ਜ਼ੁਕਾਮ ਦੀ ਇੱਕ ਅਜਿਹੀ ਸਟੇਜ ਹੈ ਜਿੱਥੇ ਮਰੀਜ਼ ਦੇ ਬਲਗਮ ਜੋ ਹੈ ਜਾਂ ਰੇਸ਼ਾ ਜੋ ਹੈ ਉਹ ਪੱਕ ਗਿਆ, ਪੀਲੇ ਤੇ ਹਰੇ ਰੰਗ ਦਾ ਜ਼ੁਕਾਮ ਬਣ ਗਿਆ ਹੈ। ਉਹ ਇਸ ਸਟੇਜ ਵਾਸਤੇ ਪਲਸਾਟਿਲਾ ਜੋ ਦਵਾਈ ਹੈ ਇੱਕ ਬਹੁਤ ਹੀ ਵਧੀਆ ਦਵਾਈ ਹੈ। ਤਾਂ ਦੋਸਤੋ, ਉਸ ਤੋਂ ਅੱਗੇ ਆਪਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਜਿਹੜਾ ਆਮ ਜ਼ੁਕਾਮ ਹੈ ਇਹ ਇੱਕ ਲਾਗ ਦੀ ਬਿਮਾਰੀ ਹੈ ਤੇ ਇਹ ਵਾਇਰਸ ਦਾ ਹੀ ਇੱਕ ਰੂਪ ਹੈ। ਤੇ ਇਸ ਦੇ ਵਿੱਚ ਬਚਾਅ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਲਾਗ ਦੇ ਨਾਲ ਹੀ ਫੈਲਦਾ ਤੇ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਨੂੰ ਸਿੱਧੇ ਸੰਪਰਕ ਦੇ ਨਾਲ ਵੀ ਇਹ ਹੋ ਸਕਦਾ ਹੈ। ਸੋ ਇਸ ਕਰਕੇ ਨੱਕ, ਮੂੰਹ ਜਾਂ ਅੱਖਾਂ ਰਾਹੀਂ ਵੀ ਇਹ ਜ਼ੁਕਾਮ ਜੋ ਹੈ ਉਹ ਫੈਲ ਸਕਦਾ ਹੈ। ਸੋ ਆਪਣਾ ਤੌਲੀਆ, ਰੁਮਾਲ ਜਾਂ ਭਾਂਡੇ ਵਗੈਰਾ ਤਕਰੀਬਨ ਵੱਖ ਰੱਖੋ ਤਾਂ ਕਿ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਦੇ ਵਿੱਚ ਇਹ ਜਲਦੀ ਨਾ ਫੈਲ ਸਕੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।